किसान दोस्तों, ठंड बहुत है, अपना ध्यान रखना। हक की लड़ाई जीत के आओगे तब भी हम नया साल मनाएंगे। वाहेगुरु जी का खालसा, वाहेगुरु जी की फतेह। बोले दरवाजे मंगू ऐतकी जवाब कहती थी डाउन सीलिंग भी करावांगे, बिच कई भानी मार होणगे। भाई टिकरी बार्डर ते ना व्याहो कुड़ी, असीं सिंघू ते व्याही हुई आ, राज करदी आ राज। खाण पीण दा कोई घाटा नहीं, होर की। वाहेगुरु जी का खालसा, वाहेगुरु जी की फतेह। जी उत्ते दे लो, हाँ उत्ते दे लें दे तसला, उत्ते दे रही है दे। चल महाराज काल पुरख वाहेगुरु कृपा करे, बैठे सिंह सारे डरे आ जी। ਕਿੱਥੇ ਜਰਨੈਲ ਸਾਡਾ? ਕਰੋ ਕਿਰਪਾ ਜੀ ਬਾਬਾ ਜੀ, break the morning.
हां जी दिल्ली मोर्चा जी खालसा जी खालसा वाहेगुरू जी की फतेह जी चढ़दी कला जी अरदास करे सारे भरा जी और एक बात मैं और कहूंगा सर इसमें आप चाहे मेरे को आप धार्मिक कह दीजिए चाहे मेरे को कम्युनल कह दीजिए लेकिन आज मैं एक बात तो कहूंगा सर मैं सरदारों की इज्जत तो बहुत करता था सर अब तो पूजा करता हूं सर अब मैं पूजा करता हूं सर क्योंकि सर ये जो चीज है ना ये हमको मिल नहीं सकती जो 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 मेहनत और एक नहीं जहां से आवाज आ रही थी इस कौम ने इतना डट के काम करा है और जो वॉरियर बने हुआ मैं उसके लिए सर खूब ताली बजा रहा हूं और एक बात का ध्यान रखिएगा सर थोड़ा देश की बात करते हैं ये देश जो है ना सर ये किसी के बाप का नहीं है हम सबका है और ध्यान रखिएगा धार्मिक तौर पे हम किसी के साथ कितने भी कहीं पे भी हों इंसानियत के तौर पे हम सब इकट्ठे रहेंगे सर इसको हम कभी छोड़ने वाले नहीं है और मैं हमेशा कहता हूं जो गुरु नानक देव जी बोल के गए ना एक नूर से सब जग उपजिया कौन भले कौन मंदे मैं हमेशा कहता हूं सर ये जो एक फ्रेज है ना एक लाइन है इसमें पूरा संसार समाया हुआ है क्योंकि इसके बाद ना इंसानियत की कोई तोड़ नहीं रह जाती ये बिल्कुल सीधी बात हो जाती है कि हमें इंसान के काम आना है हम सब एक ही तरह से पैदा हुए हैं और एक ही तरह की हमारी जरूरतें हैं इसके अंदर सर आप सब ने जो सहयोग किया मैं सबको नमन करता हूं सर और खासकर सर कुछ लोग हैं मैं तो दर्शन जी को ही जानता हूं एक वो बलजीत जी हैं बीच में उनका भी वो था तो मैं उन सबको सर सब और आपको भी सर सबको नमन करता हूं सर और नमन ही नहीं करता सर मैं तो आपको सर धन्यवाद आप हमें प्यार कर रहे हैं धन्यवाद सर हम आप जैसे भाई हमारे साथ हैं हम सब भाई एक हैं धन्यवाद सर बहुत बहुत शुक्रिया सर बहुत बहुत बड़िया मिर्च लगिया कल दिया ये फौजी नहीं हो सकता इन्हें किदा के विचार रख दे मैं दसना चाहना अरनम की है तेरा ना अरनब गोस्वामी शर्म नू हाथ मार लानती बंदिया तेनू सारी दुनिया लानता पाउंदी आ तू उथे मामा की ट्वीट कर दिया तू ओनू आर्मी चीफ नू भी बंदे नू चेक करो भी बंदा कौन मामा आपा फौजी हा साडे घर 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 दे विच फौजी आ ते घर घर दे विच शहीद आ पंजाब दी एदा दी धरती आ एक जिथे 40 लाख एक्स सर्विसमैन ने 40 लाख तेनू की शक पै गया भी मैं फौजी नहीं हां मामा साडे घर घर ही फौजी ने कोई गुरदासपुर का पिंड कोई अमृतसर का पिंड एदा का नहीं है जिथे शहीद के नां दे उते गेट नहीं बनिया तेनू अग लगी आ के झूठ बोलदे आ इनू आइडेंटिफाई करो केड़ा फौजी आ ये पेड़ आ फिडे मु तेरा कुड़ी जव्या कंजरा तेरा शर्म नू हथ मारिया करो विके होए जे तुसी दले जे दले दला पंजाबी का दला शब्द होंदा जेड़ा तलवे चट दा तुसी ओ जे गदार जे तुसी देश दे गदार विकया होया मीडिया गंदा मीडिया विकया होया मीडिया जी पैदल यात्रा जो पैदल आया जी दिल्ली कुंडली बार्डर नू जा रहा काफला है बाबा जी कित्थों आए हो आनंदपुर तुरके किन्ने दिन च पहुंचे अज 12वां दिन है 11-12 ਦਿਨਾਂ ਚ ਆਨੰਦਪੁਰ ਸਾਹਿਬ ਤੋਂ ਦਿੱਲੀ ਆਏ ਹੋ ਵਾਹ ਜੀ ਵਾਹ ਧੰਨ ਪਾ ਗਿਆ ਕਿ ਜਨੂਨ ਹੈ ਵਾਹ ਜੀ ਵਾਹ ਗੁਰੂ ਮਹਾਰਾਜ ਬਖਸ਼ਿਸ਼ ਕਰੇ ਤੁਸੀਂ ਜਿੰਦਾ ਰੱਖਿਆ ਮੇਰੇ ਨੇ ਇਹ ਮਹਾਰਾਜ ਕਿਰਪਾ ਕਰੇ ਤੁਹਾਨੂੰ ਪਹਿਚਾਨ ਲਿਆ ਧੰਨਵਾਦ ਤਾਂ ਕੋਈ ਤੇ ਮੀਡੀਆ ਦਾ ਕਮੀ ਨਹੀਂ ਛੱਡੀ ਧੰਨਵਾਦ ਬਾਈ ਤੁਹਾਡਾ ਧੰਨ ਸੱਚੇ ਪਾਤਸ਼ਾਹ ਦੀ ਕਿਰਪਾ ਬੜੀ ਮਿਹਰਬਾਨੀ ਜੀ ਤੱਕ ਤੁਸੀਂ ਵੀ ਕੇਸਗੜ੍ਹ ਸਾਹਿਬ ਆਨੰਦਪੁਰ ਤੋਂ ਦਿੱਲੀ ਤੁਰ ਕੇ ਆਇਆ ਬਾਈ ਵਾਹ ਜੀ ਵਾਹ ਧੰਨ ਪਾ ਗਿਆ ਆਨੰਦਪੁਰ ਸਾਹਿਬ ਤੋਂ ਪੈਦਲ ਆਇਆ ਜੀ ਬਾਈ ਹੁਣੇ ਕਾਬਲਾ ਲੈ ਕੇ 11 ਦਿਨਾਂ ਸੰਘਰਸ਼ ਕੱਲੇ ਕਿਸਾਨਾਂ ਦਾ ਹੀ ਨਹੀਂ
खेती दे नाल जुड़े हुए हर वो बंदे दा जिहड़ा खेती नाल जुड़िया होया जां इस संघर्ष हर ग्राहक दा तां हैगा असीं ग्राहक तां हैगी हैगे जे असीं खेती नाल जां किसानां नाल नहीं जुड़े हुए सो मैं जिन्ने भी मेरे वीर दिल्ली नूं जा रहे ने उन्हां नूं बेनती करदा वी ओ इस संघर्ष दे विच ओ इस दे गेड़ा जरूर मार के आउण जे असी आप नहीं जा सकते कमां कारां कारण असी रजेवियां चा पर जिथे भी बैठे हो अपने मोबाइलों राही इस गल का जरूर प्रचार करो कि यह संघर्ष साडे लई किन्ने घातक ने बस मैं दो मिनट हाँ जी हाँ जी थैंक यू जी सो भरावो मैं बेनती इन करता भी किसान जेड़े ने वो सड़क के पिछले 40-42 दिन बैठे ने सो असी मुश्किल च ग्राहक मुश्किल च ने आने वाले दिनों बहुत महंगाई बढ़ चुकी है आने वाले दिनों च महंगाई होर भी ज्यादा बढ़ जानी है असी मैट्रो ट्रेना दे विच प्रचार करिया बसा राही दिल्ली दियां च प्रचार करिया अज मैं स्पैशल टिकट लैके जहाज चढ़िया ताकि जो मैं जहाज राही भी प्रचार कर सका ताकि साडा मैसेज आ जिहड़ा दुनिया तक पहुंच सके के जिहड़ा किसान आ उह किन्नी मुश्किल च आ साडे 70-72 जिहड़ियां मौतां उत्थों हो चुकी कहिंदे लोक असीं पाले दे विच रेहां ते स्प्रेहां करदे फिरदे आ असी किसान पर आपका हक नहीं खोन देंगे जे राज करना है तो राज महाराजा रणजीत सिंह वर्गा करो सानू कोई इतराज नहीं ओए हो ना साडी कही कहारी ओए केड़े खेत च वड़ांगे हारी चंगी दस दे की कीती आ ओए मुढ़ तो करदा आया मारी ओ बाज वांगू फिर निगाह रखांगे देना नी चरण समाना नू चंगी चौना ओए वापस लै लै क्यों तंग करे किसाना नू चंगी चौना ओए वापस लै लै क्यों तंग करे किसाना नू ओए पैरां विच तू निगाह मार ली ते कम नी तेरे चंगे ओ पैरां विच तू निगाह मार ली ते कम नी तेरे चंगे ओए रिश्तेदारां वांगू मोड़ दे ते क्यों करवाउणा दंगे ओए टक्कर लगी तो मिधी दे बूझे ते फर्क नहीं पैंदा साना नू चंगी चौना ओए वापस लै लै क्यों तंग करे किसाना नू ओ जित के जाणगे जित दे आए ओए इस कौम दे हीरे ओए कलंगी वाले दा सिर ते हथ ते मन भी रखे न तीरे ओए सिखां दे पुत सिख ओए चीनिया सिखां दे पुत सिखो चीनिया छड़दे नहीं मदाना नू ओए चंगी चौना वापस लै लै क्यों तंग करे किसाना नू चंगी चौना ओए वापस लै लै क्यों तंग करे किसाना नू किसान भरावां दी जिंदाबाद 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 के मोदी नहीं मदारी है मोदी नहीं मदारी है जमांदरू झूठ दी बीमारी है कि जुंडली जुमलियां दी फैक्टरी डाकू ए सरकारी है कि केड़ा इनू सरकार आखदा ओह केड़ा इनू सरकार आखदा सारे कहण व्यापारी है कि हिंदुस्तान दी जनता नू बुद्धू खूब बना रही है शेड़ मशीना वोटां दियां सरकारां आप बना रही है कि नवे नवेले लिया के कायदे फायदे खूब उठा रही है खप कोरोना वाली पाके धन भी खूब कमा रही है के ताना बाना पाड़ पुराना ओ ताना बाना पाड़ पुराना हिंदू राज फैला रही है पर लोक जानगे चालां इस दियां पर लोक जानगे चालां इस दियां सोझी पारी आ रही है के बिगल किसाना फूक दिता है के बिगल किसाना फूक दिता है लहर च फेरियो आ रही है के दिल्ली देगल दिता गूठा तारे दिने वखा रही है के शांत संघर्ष किसाना दा हथ कंडे कई अपना रही है कि संघर्ष विरोधी भेज के अंसर विगड़ नवे ही पा रही है कि पत्थर रोड़े सुए शराबी भीड़ दे विच कसा रही है कि होशियार किसानों रहना वीरो रणनीति नवी बना रही है देखो जी गोभी दे किन्ने माड़े हालात आ 25 किलो का लफाफा 20 रुपये
ਵਿਕ ਰਿਹਾ ਜਲੰਧਰ ਮਕਸੂਦਾ ਮੰਡੀ ਦੇ ਵਿੱਚ 25 ਕਿਲੋ ਦਾ ਲਫਾਫਾ ਆ ਤੇ 20 ਰੁਪਏ ਵਿਕ ਰਿਹਾ ਆ ਤੇ ਇੱਧਰ ਦੇਖੋ ਮੂਲੀਆਂ 2 ਰੁਪਏ ਕਿਲੋ ਤੋਂ ਕਿੰਨੇ ਮਾੜੇ ਹਾਲਾਤ ਹੋ ਰਹੇ ਨੇ ਦੇਖੋ ਵੀ ਪੰਜਾਬ ਦੀ ਜਿਹੜੀ ਇਹ ਕਹਿੰਦੇ ਹੁੰਦੇ ਬੰਦਾ ਮਿਹਨਤ ਕਰਦਾ ਪਰ ਫਿਰ ਵੀ ਮੁੱਲ ਨਹੀਂ ਪੈ ਰਿਹਾ 2 ਰੁਪਈਏ ਕਿਲੋ ਵੀ ਨਹੀਂ ਗੋਭੀ ਪੈ ਰਹੀ ਰੁਪਈਆ ਕਿਲੋ ਦੇ ਘੱਟ ਨਾਲ ਜ਼ਿਮੀਦਾਰ ਦੀ ਗੋਭੀ ਵਿਕ ਰਹੀ ਆ ਤੇ ਦੁਕਾਨਾਂ ਵਾਲੇ ਵੇਚ ਰਹੇ ਨੇ 20-25 ਰੁਪਈਏ ਦੇਖੋ ਮੂਲੀਆਂ 2 ਰੁਪਈਏ ਕਿਲੋ ਗੋਭੀ ਰੁਪਈਏ ਦੇ ਨਾਲੋਂ ਵੀ ਘੱਟ ਪੈ ਰਹੀ ਆ 25 ਕਿਲੋ ਦਾ ਲਫਾਫਾ 20 ਰੁਪਈਏ ਦਾ ਸਿਰਫ ਸ਼ੀ ਵਾਸ ਅ ਪ੍ਰਾਊਡ ਫਾਰਮਰ ਬਟ ਸ਼ੀ ਲੋਸਟ ਹਰ ਲਾਈਫ ਗਿਵਿੰਗ ਬਰਥ ਟੂ ਮਾਈ ਮਦਰ ਐਟ ਦੀ ਏਜ ਆਫ 22 ਐਟ ਦੀ ਸੇਮ ਏਜ ਐਸ ਆਈ ਐਮ ਸਟੈਂਡਿੰਗ ਇਨ ਫਰੰਟ ਆਫ ਯੂ ਬਿਕੋਜ਼ ਸ਼ੀ ਕੁਡ ਨਾਟ ਅਫੋਰਡ ਹੈਲਥ ਕੇਅਰ I stand on this stage today to represent her and all the farmers of our country who work hard for our sustenance but cannot afford sustenance. Tonight, when you have your meal, remember that farmer who worked hard so that you could have your daily bread. I'm very grateful for this platform because it helped me reach a lot of people and highlight the fact that we need to give sustainable livelihoods to our farmers and we need to support them. Because the future of this country lies in their hands. So if I win tonight, I want to use the resources to work on a national level so I can reach this idea to many more people. Because I believe we can truly change the fate of India one farmer at a time. Thank you. Aaj dosto, jinne bhi mere veer baithe hain, meri baat sunte hain, woh zarur meri baat sunna. ਆਪਣੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਸਾਨਾਂ ਵੱਲੋਂ ਇੱਕ ਸੰਘਰਸ਼ ਚੱਲ ਰਿਹਾ ਜਿਹੜਾ ਕਿ ਇਕੱਲਾ ਸੰਘਰਸ਼ ਕਿਸਾਨਾਂ ਦਾ ਹੀ ਨਹੀਂ ਮਜ਼ਦੂਰਾਂ ਦਾ ਵੀ ਆ ਤੇ ਗਾਹਕਾਂ ਦਾ ਵੀ ਆ ਸੋ ਭਰਾਵੋ ਜਿਹੜੇ ਤੁਹਾਡੇ ਬਾਹਰ ਵਾਟਰਾਂ ਦੇ ਉੱਤੇ ਕਿਸਾਨ ਬੈਠੇ ਨੇ ਉਹ ਸਿਰਫ ਆਪਣੇ ਲਈ ਨਹੀਂ ਆਏ ਉਹ ਸਾਰਿਆਂ ਲਈ ਆਏ ਨੇ ਕਿਉਂਕਿ ਸਾਡੀ ਲੁੱਟ ਹੋ ਰਹੀ ਆ ਸਾਡੇ ਉੱਤੇ ਉੱਥੇ ਸਿੱਧੇ ਕਾਨੂੰਨ ਬਣਾ ਬਣਾ ਕੇ ਸਾਨੂੰ ਲੁੱਟਿਆ ਜਾ ਰਿਹਾ ਹਰ ਕਿਸਾਨ ਦੀ ਜ਼ਮੀਨ ਖੋਹਦਾ ਤੇ ਸਾਡੇ ਖਾਣ ਪੀਣ ਦੀਆਂ ਜੋ ਵਸਤਾਂ ਨੇ ਸਾਨੂੰ ਸਸਤੀਆਂ ਮਿਲਦੀਆਂ ਨੇ ਉਹਨਾਂ ਦਾ ਅਧਿਕਾਰ ਖੋਹਿਆ ਜਾ ਰਿਹਾ ਸੋ ਦੋਸਤੋ ਜਿਹੜੀ ਮੀਡੀਆ ਗੋਦੀ ਮੀਡੀਆ ਕਹਿ ਰਹੀ ਆ ਕਿ ਇਹ ਸਾਰੇ ਹੀ ਅੱਤਵਾਦੀ ਨੇ ਮਾਓਵਾਦੀ ਨੇ ਜੀ ਤੁਹਾਨੂੰ ਲੱਗਦਾ ਕਿ ਮੈਂ ਅੱਤਵਾਦੀ ਹਾਂ ਤੁਹਾਨੂੰ ਲੱਗਦਾ ਕਿ ਮੈਂ ਮਾਓਵਾਦੀ ਹਾਂ ਜਿਹੜਾ ਲੋਕਾਂ ਦੇ ਲਈ ਸੰਘਰਸ਼ ਕਰਦੇ ਫਿਰਦੇ ਹਾਂ ਅੱਤਵਾਦੀ ਹੁੰਦੇ ਗੋਲੀਆਂ ਚਲਾਉਂਦੇ ਓਏ ਅਸੀਂ ਹੱਥ ਜੋੜ ਜੋੜ ਕੇ ਰਿਕੁਐਸਟਾਂ ਕਰਦੇ ਹਾਂ ਕਿ ਭਾਈ ਇਹੋ ਜਿਹੇ ਕਾਲੇ ਕਾਨੂੰਨ ਕਿਸੇ ਤੇ ਵੀ ਥੋਪੇ ਨਾ ਜਾਣ ਸੋ ਭਰਾਵੋ ਭੈਣੋ ਤੁਸੀਂ ਸਾਡਾ ਸਾਥ ਦਿਓ ਜੋ ਕਿਸਾਨ ਯੂਪੀ ਤੋਂ ਐਮਪੀ ਤੋਂ ਮਹਾਰਾਸ਼ਟਰ ਤੋਂ ਸਾਰੇ ਪਾਸੇ ਗੁਜਰਾਤ ਰਾਜਸਥਾਨ ਪੰਜਾਬ ਹਰਿਆਣਾ ਹਰ ਜਗ੍ਹਾ ਤੋਂ ਚੱਲ ਕੇ ਆਏ ਨੇ ਸੋ ਭਰਾਵੋ ਭੈਣੋ ਜਿਹੜੇ ਬਾਹਰ ਬੈਠੇ ਕਿਸਾਨ ਨੇ ਉਹ ਤੁਹਾਡੇ ਕੋਲੋਂ ਕੁਛ ਨਹੀਂ ਮੰਗਦੇ ਆਪਣੇ ਲਈ ਹਾਂ ਦਾ ਨਾਰਾ ਮੰਗਦੇ ਨੇ ਤੁਸੀਂ ਉਹਨਾਂ ਲਈ ਨਾਰਾ ਜ਼ਰੂਰ ਦਿਓ ਉਹਨਾਂ ਲਈ ਆਪਣਾ ਸਾਥ ਸਪੋਰਟ ਦਿਓ ਜਿਹੜੀ ਗੋਦੀ ਮੀਡੀਆ ਤੁਹਾਨੂੰ ਗਲਤ ਮੈਸ ਕਰ ਰਹੀ ਆ ਕਿ ਉਹ ਲੋਕ ਗਲਤ ਵਿਅਕਤੀ ਨੇ ਉਹ ਬਿਲਕੁਲ ਉਹਨਾਂ ਦਾ ਝੂਠਾ ਅਸੀਂ ਤਾਂ ਸਿਰਫ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਹਾਂ ਸੋ ਉਹਨਾਂ ਦਾ ਝੂਠ ਪ੍ਰਚਾਰ ਨੂੰ ਨਾ ਸੁਣੋ ਤੇ ਕਿਸਾਨਾਂ ਦੀ ਆਵਾਜ਼ ਬੁਲੰਦ ਕਰੋ ਸੋ ਜ਼ਰੂਰ ਅਸੀਂ ਉਮੀਦ ਕਰਦੇ ਹਾਂ ਕਿ ਦਿੱਲੀ ਦੇ ਲੋਕ ਬੜੇ ਦਿਲ ਵਾਲੇ ਨੇ ਤੇ ਉਹ ਸਾਡਾ ਸਾਥ ਤੇ ਸਹਿਯੋਗ ਦੇਣਗੇ ਸੋ ਭਰਾਵੋ ਭੈਣੋ ਤੁਸੀਂ ਉਹਨਾਂ ਲਈ ਆਪਣੇ ਆਪਣੇ ਇਲਾਕਿਆਂ ਚ ਆਪਣੇ ਆਪਣੇ ਘਰਾਂ ਚ ਮਹੱਲਿਆਂ ਚ ਜ਼ਰੂਰ ਉਹਨਾਂ ਦੀ ਆਵਾਜ਼ ਬੁਲੰਦ ਕਰੋ ਤੇ ਜਿੱਥੇ ਤੱਕ ਵੀ ਤੁਸੀਂ ਸਾਡੀ ਇਸ ਆਵਾਜ਼ ਨੂੰ ਲਿਜਾ ਸਕਦੇ ਹੋ ਪਤਾ ਲੱਗੇ ਵੀ ਹਰ ਵਿਅਕਤੀ ਸਾਡੇ ਨਾਲ ਆ ਅੱਜ ਆਪਾਂ ਦੇਖ ਰਹੇ ਹਾਂ ਮਹਿੰਗਾਈ ਪਹਿਲਾਂ ਹੀ ਬਹੁਤ ਹੋ ਚੁੱਕੀ ਆ ਪਰ ਜੇ ਕਿਤੇ ਇਹਨਾਂ ਲੋਕਾਂ ਦੇ ਹੱਥ ਲੱਗ ਗਈ ਖੇਤੀ ਤਾਂ ਸਾਡਾ ਜੀਣਾ ਹਰਾਮ ਹੋ ਜੂਗਾ ਅਸੀਂ 8-8, 10-10 ਹਜ਼ਾਰ ਦੀਆਂ ਨੌਕਰੀਆਂ 20-20 ਹਜ਼ਾਰ ਦੀਆਂ ਨੌਕਰੀਆਂ ਦੇ ਕੰਮ ਕਰਦੇ ਹਾਂ ਬਹੁਤ ਔਖਾ ਹੋ ਜਾਣਾ ਜੇ ਅਗਰ ਇਹ ਲੋਕ ਸਾਡੇ ਕਿਤੇ ਖੇਤੀ ਵੀ ਇਹਨਾਂ ਦੇ ਹੱਥ 'ਚ ਆ ਗਈ ਫਸਲਾਂ ਵੀ ਇਹਨਾਂ ਦੇ ਹੱਥ 'ਚ ਆ ਗਈਆਂ ਤੁਸੀਂ ਦੇਖਿਆ ਹੋਣਾ ਕਿ 5-5 ਰੁਪਏ 2-2 ਰੁਪਏ ਕਿਲੋ ਵਿਕਣ ਵਾਲੀ ਸਬਜ਼ੀ ਮੌਲਾਂ ਦੇ ਵਿੱਚ 500-500 ਰੁਪਏ ਕਿਲੋ ਵਿਕ ਰਹੀ ਆ
ਉਹ ਮੰਡੀਆਂ ਜਾ ਕੇ ਦੇਖੋ, ਕਿਸਾਨਾਂ ਦੀਆਂ ਪਤਾ ਕਰਕੇ ਦੇਖੋ, ਸਿਰਫ 2 ਤੋਂ 5 ਰੁਪਏ ਕਿਲੋ ਵਿਕਦੀ ਆ, ਇਦੋਂ ਵੱਧ ਨੀ। ਕਦੇ ਮਾਲ ਚ ਜਾ ਕੇ ਦੇਖ ਲਿਓ, ਅੱਜ ਤੁਹਾਨੂੰ ਰੇਹੜੀ ਫੜੀ ਤੇ 20 ਰੁਪਏ ਕਿਲੋ ਫਿਰ ਵੀ ਮਿਲ ਜਾਂਦੀ ਹੈ ਸਬਜ਼ੀ, ਪਰ ਉਹ ਦਿਨ ਦੂਰ ਨਹੀਂ ਜਿੱਦਣ ਰੜੀਆਂ ਫੇੜੀਆਂ ਦੇ ਉੱਤੇ ਕਿਸੇ ਕਿਸਾਨ ਨੇ ਲਿਆ ਕੇ ਨਹੀਂ ਦੇ ਸਕਦਾ, ਕੋਈ ਮਜ਼ਦੂਰ ਉੱਥੋਂ ਰੜੀਆਂ ਫੜੀਆਂ ਤੇ ਨਹੀਂ ਲਿਆ ਕੇ ਵੇਚ ਪਾਊਗਾ। ਉਹ ਵੇਚੂਗੇ ਤੇ ਸਿਰਫ ਮਾਲਾਂ ਚ ਵੇਚਣਗੇ, ਬੜੇ ਬੜੇ ਸ਼ੋਅਰੂਮ ਬਣੇ ਹੋਣਗੇ, ਉੱਥੇ ਹੀ ਵੇਚਣਗੇ। ਸੋ ਭਰਾਵੋ ਭੈਣੋ ਮੇਰੇ ਹਾਣ ਦੇ ਦੋਸਤੋ ਮਿੱਤਰੋ, ਸਾਰੇ ਹੀ ਸਾਡਾ ਸਹਿਯੋਗ ਦਿਓ ਤੇ ਉਹਨਾਂ ਦੀ ਆਵਾਜ਼ ਬਣੋ, ਜਿਹੜੇ ਕਿਸਾਨ ਅੱਜ ਤੁਹਾਡੇ ਬਾਰਡਰਾਂ ਤੇ ਬੈਠੇ ਨੇ, ਜਿਹੜੇ ਸਰਕਾਰ ਨੂੰ ਤੁਸੀਂ ਵੀ ਹਾਂ ਦਾ ਨਾਰਾ ਮਾਰੋ, ਜਿੱਥੇ ਵੀ ਖੜੇ ਹੋ ਉੱਥੇ ਹੀ ਤੁਸੀਂ ਜ਼ਰੂਰ ਗੱਲ ਕਰਨੀ ਹੈ ਕਿਸਾਨੀ ਬਾਰੇ, ਉੱਥੇ ਹੀ ਕਿਸਾਨਾਂ ਦੇ ਲਈ ਤੁਸੀਂ ਜ਼ਰੂਰ ਹਮਲਾ ਮਾਰਨਾ। ਧੰਨਵਾਦ ਜੀ, ਬਹੁਤ ਬਹੁਤ। ਸਤਸੰਗਤ ਜੀ, ਫਤਿਹ ਪ੍ਰਵਾਨਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਮਗਰ ਪੈਂਦੀ ਬਰਫ਼ ਦੇਖ, -10 ਡਿਗਰੀ ਹੈ। ਅਸੀਂ ਇਹੋ ਜਿਹੀ ਬਰਫ਼ ਦੇ ਵਿੱਚ 10, 15, 20, 25, 40 ਡਿਗਰੀ ਤੱਕ ਅਸੀਂ ਪਾਕਿਸਤਾਨ ਚਾਈਨਾ ਨਾਲ ਮੱਥਾ ਲਾਉਂਦੇ ਹਾਂ। ਸਾਡੇ ਬਜ਼ੁਰਗ ਇਸ ਟਾਈਮ ਦਿੱਲੀ ਬੈਠੇ ਨੇ, ਅਸੀਂ ਵੀ ਅਜੇ ਤੱਕ ਕੋਈ ਬਿਆਨਬਾਜ਼ੀ ਫੇਸਬੁੱਕ ਵਗੈਰਾ ਸਾਨੂੰ ਚਲੋ ਲਾਗੂ ਨਹੀਂ ਹੈ, ਅਸੀਂ ਵਟਸਐਪ 'ਤੇ ਹੀ ਕਰ ਰਹੇ ਹਾਂ, ਠੀਕ ਹੈ। ਸਹੀ ਅਜੇ ਤੱਕ ਕੋਈ ਬਿਆਨਬਾਜ਼ੀ ਕਿਸੇ ਵਟਸਐਪ ਜਾਂ ਕਿਸੇ ਵੀ ਵੀਡੀਓ ਦੇ ਵਿੱਚ ਅਸੀਂ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਿਉਂਕਿ ਅਸੀਂ ਵੀ ਨਹੀਂ ਚਾਹੁੰਦੇ ਸੀ ਕਿ ਚਲੋ ਕਿਸੇ ਨਾਲ ਮੱਥਾ ਮਾਰੀਏ। ਗੁੱਸਾ ਉਦੋਂ ਆਇਆ ਵੀਰ ਜੀ, ਜਦੋਂ ਇੱਕ ਫੌਜੀ ਵੀਰ ਨੇ ਸਿਰਫ ਕੀ ਗੱਲ ਕੀਤੀ ਸੀ ਕਿ ਮੋਦੀ ਸਾਹਿਬ ਸਾਡਾ ਵੀ ਡਿਊਟੀਆਂ 'ਤੇ ਬਹਿ ਕੇ ਡਿਊਟੀ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਸਾਡੇ ਘਰਾਂ 'ਚ ਪ੍ਰੋਬਲਮ ਹੈ। ਇਸ ਟਾਈਮ ਸਾਡੇ ਜਿੰਨੇ ਵੀ ਵੱਡੇ ਬਜ਼ੁਰਗ ਨੇ ਸਾਰੇ ਇਸ ਟਾਈਮ ਕਿੱਥੇ ਬੈਠੇ ਨੇ? ਦਿੱਲੀ, ਠੀਕ ਹੈ ਜੀ। ਮੈਂ ਇਸ ਕਰਕੇ ਅੱਜ ਲਾਈਵ ਮਤਲਬ ਵੀਡੀਓ ਬਣਾ ਰਿਹਾ ਕਿ ਮੈਨੂੰ ਗੁੱਸਾ ਆਇਆ ਅਰਨਵ ਗੋਸਵਾਮੀ, ਜੋ ਕਿ ਆਰ ਭਾਰਤ ਦਾ ਐਂਕਰ ਹੈ, ਉਹ ਦਲਾਲ ਗੱਦਾਰ, ਅਤੇ ਉਸ ਦੱਲੇ ਨੂੰ ਇੰਨਾ ਪੁੱਛਿਓ, ਉਸ ਬੜਵੇ ਨੂੰ ਇੰਨਾ ਪੁੱਛਿਓ ਕਿ ਤੂੰ ਜਿਹਦੀ ਆਈਡੈਂਟੀ ਚੈੱਕ ਕਰ ਰਿਹਾ, ਤੇਰੀ ਔਕਾਤ ਹੈ ਉਹਦੀ ਆਈਡੈਂਟੀ ਚੈੱਕ ਕਰਨ ਦੀ? ਹੈ ਕਦੇ ਘਰੋਂ ਬਾਹਰ ਨਿਕਲ ਕੇ ਇਸ ਸਰਕਾਰ ਦੇ ਤਲਵੇ ਚੱਟਣ ਤੋਂ ਇਲਾਵਾ ਕੋਈ ਕੰਮ ਕੀਤਾ ਤੂੰ? ਸਿਰਫ ਤੇ ਸਿਰਫ ਅੱਜ ਉੱਠਿਆ, ਉੱਠ ਕੇ ਤੇ ਤੂੰ ਐਂਕਰ ਬਣ ਕੇ ਤੇ ਤੂੰ ਬਕਵਾਸ ਮਾਰਨ ਲੱਗ ਗਿਆ? ਵੀਰੇ, ਫੌਜੀ ਦੇ ਉਂਗਲ ਨਾ ਚੁੱਕੋ, ਚੰਗੇ ਰਹੋਗੇ, ਠੀਕ ਆ। ਅਸੀਂ ਕੱਲ੍ਹ ਵੀ ਫੌਜੀ ਜਿਵੇਂ ਮਰਜ਼ੀ ਹਾਂ, ਸਰਦਾਰ ਹਾਂ, ਹੀ ਇੱਕ ਦੂਜੇ ਦਾ ਪੱਖ ਪੂਰਾਂਗੇ, ਜਿੱਥੇ ਮਰਜ਼ੀ ਖੜਾ ਕਰ ਲਿਓ ਸਾਨੂੰ। ਦੂਜੀ ਗੱਲ, ਇੱਕ ਦਿਨ ਬਾਬਾ ਦਮਦਮੀ ਟਕਸਾਲ ਵਾਲੇ ਨੇ, ਰਾਜਪੁਰੇ ਜੱਥੇ ਵਾਲੇ ਨੇ ਇਹ ਬਿਆਨਬਾਜ਼ੀ ਕੀਤੀ ਸੀ, ਕਹਿੰਦਾ ਵੀ ਫੌਜੀਆਂ ਦਾ ਕੋਈ ਵੀ ਬਿਆਨ ਨਹੀਂ ਆ ਰਿਹਾ। ਵਾਹਿਗੁਰੂ ਜੀ, ਅਸੀਂ ਕਿਸੇ ਚੀਜ਼ ਦਾ ਕੋਈ ਬਿਆਨ ਨਹੀਂ ਦੇਵਾਂਗੇ, ਬੇਫਿਕਰ ਰਹੋ, ਠੀਕ ਹੈ। ਪਰ ਸਾਡਾ ਹੱਥ ਕੱਲ੍ਹ ਵੀ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਨਾਲ ਸੀ, ਅੱਜ ਵੀ ਹੈ ਅਤੇ ਕੱਲ੍ਹ ਨੂੰ ਵੀ ਰਹੂਗਾ। ਮੇਰਾ ਵੀਰ ਇਸ ਚੀਜ਼ ਤੋਂ ਬੇਫਿਕਰੇ ਰਹੋ ਕਿ ਜੇ ਤੁਹਾਨੂੰ ਲੋੜ ਪਈ ਅਸੀਂ ਪਿੱਛੇ ਹਟਾਂਗੇ। ਨਹੀਂ, ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਅੱਜ ਵੀ ਤੁਹਾਡੇ ਨਾਲ ਹਾਂ, ਕੱਲ੍ਹ ਵੀ ਤੁਹਾਡੇ ਨਾਲ ਹਾਂ, ਅਤੇ ਹਮੇਸ਼ਾ ਤੁਹਾਡੇ ਨਾਲ ਰਹਾਂਗੇ, ਠੀਕ ਹੈ ਜੀ। ਤੀਜੀ ਗੱਲ, ਜੇ ਅਸੀਂ ਇਸ 10, 20, 50 ਡਿਗਰੀ ਤੱਕ ਅਸੀਂ ਪਾਕਿਸਤਾਨ ਅਤੇ ਉਹਨਾਂ ਨਾਲ ਮੱਥਾ ਲਾ ਸਕਦੇ ਹਾਂ ਨਾ, ਤਾਂ ਤੁਸੀਂ ਤਾਂ ਪੁੱਤ ਚੀਜ਼ ਹੀ ਕੁਛ ਨਹੀਂ ਹੋ ਸਾਡੇ ਸਾਹਮਣੇ। ਉਹ ਅਸੀਂ ਗਰੰਟੀ ਦਿੰਦੇ ਹਾਂ ਅਰਨਵ ਗੋਸਵਾਮੀ, ਤੈਨੂੰ ਮੈਂ ਗਰੰਟੀ ਦਿੰਦਾ, ਜਿੱਦਣ ਕਿਤੇ ਟੱਕਰਿਆ ਨਾ ਪੁੱਤ, ਚੱਪਲ ਹੀ ਚੱਪਲ ਨਾ ਕੁੱਟੂੰਗਾ, ਤਾਂ ਤੈਨੂੰ ਕੱਛੇ ਜਨਾ ਘਸੀਟਿਆ ਨਾ, ਅਤੇ ਮੈਨੂੰ ਵੀ ਜੱਟਦਾ ਪੁੱਤ ਨਾ ਕੇ, ਇੰਨਾ ਧਿਆਨ ਰੱਖੀ, ਠੀਕ ਆ। ਦੂਜੀ ਗੱਲ, ਜਿੱਦਣ ਕਿਤੇ ਆਈ ਤਾਂ ਆ ਗਏ ਨਾ ਪੁੱਤ, ਬਰਬਾਦ ਕਰ ਲਗੇ, ਕੁਛ ਨਹੀਂ ਛੱਡਾਂਗੇ, ਠੀਕ ਆ। ਇਹ ਤਾਂ ਮੈਂ ਆਪਣੇ ਜਰਨਲ ਨੂੰ ਸਲੂਟ ਕਰਦਾ ਜਿਹਨੇ ਤੁਹਾਡੇ ਵਰਗੀ ਸਰਕਾਰਾਂ ਦੇ ਮੂੰਹ ਮੋੜੇ ਨੇ, ਹਾਂ ਜਾ ਕੇ ਮਨਾ ਕਰਕੇ ਆਇਆ ਕਿ ਨਹੀਂ ਬਾਈ ਇਹ ਆਤੰਕਵਾਦੀ ਨਹੀਂ ਹੈ, ਸਮਝ ਗਏ। ਜੇ ਸਾਡੇ ਵੱਡੇ ਬਜ਼ੁਰਗ ਆਤੰਕਵਾਦੀ ਨੇ ਨਾ, ਤਾਂ ਵੇ ਵਰਦੀ ਪਾਈ ਹੋਈ ਹੈ, ਠੀਕ ਆ। ਕੱਲ੍ਹ ਨੂੰ ਦਿੱਲੀ ਜਾ ਕੇ ਬਹਿ ਜਾਂਗਾ ਨਾ, ਸਾਨੂੰ ਵੀ ਆਤੰਕਵਾਦੀ ਕਹੋਗੇ? ਤੁਹਾਡੇ ਵਰਗੇ ਦਲਾਲ ਇਹੋ ਜਿਹੇ ਨੇ ਨਾ, ਜਿਨ੍ਹਾਂ ਦੀ ਮੂੰਹ ਤੋੜ ਮੈਂ ਹੁਣ ਵੀ ਰੱਖਦਾ। ਮੇਰੀ ਗੱਡੀ ਗਵਾਚੀ ਸੀ, ਮੈਂ ਆਰ ਭਾਰਤ, ਆਜ ਤੱਕ ਅਤੇ ਨਿਊਜ਼ 18 ਵਾਲਿਆਂ ਨਾਲ ਕੰਟੈਕਟ ਕੀਤਾ ਸੀ, ਮੇਰੀ ਨਿਊਜ਼ ਲਾਉਣ ਤੋਂ ਵੀ ਤੁਸੀਂ ਮਨਾ ਕਰ ਦਿੱਤਾ ਸੀ, ਠੀਕ ਆ। ਅਤੇ ਮੇਰੀ ਇੱਕ ਲੋਕਲ ਚੈਨਲ 'ਤੇ ਹੀ, ਸਿਰਫ ਦੀਪ ਨਿਊਜ਼ ਐਕਸਪ੍ਰੈਸ ਹੈ ਜਿਹੜਾ ਅੰਬਾਲੇ ਦਾ ਚੈਨਲ, ਉਸ 'ਤੇ ਨਿਊਜ਼ ਆਈ ਸੀ, ਉਸ ਤੋਂ ਇਲਾਵਾ ਕਿਤੇ ਨਿਊਜ਼ ਨਹੀਂ ਆਈ ਸੀ, ਜਾਂ ਦੈਨਿਕ ਭਾਸਕਰ ਵਾਲਿਆਂ ਨੇ ਮੇਰੇ ਅਖਬਾਰ 'ਚ ਛਾਪੀ 4 ਦਿਨ। ਤੁਸੀਂ ਸਾਲਿਓ ਸਾਡੇ ਸਿਰਾਂ 'ਤੇ ਕੀ ਰਾਜ ਕਰੋਗੇ? ਅਸੀਂ ਕਦੇ ਬੋਲਿਆ ਤੁਹਾਨੂੰ?
ਤੁਸੀਂ ਨਿਊਜ਼ 'ਚ ਕੁਛ ਵੀ ਦਿਖਾਉਂਦੇ ਰਹਿੰਦੇ ਹੋ, ਅਸੀਂ ਅੱਜ ਤੱਕ ਨਹੀਂ ਟੋਕਿਆ ਨਾ। ਫੌਜ ਦੇ ਸਿਰ 'ਤੇ ਰਾਜਨੀਤੀ ਕਰਨਾ ਛੱਡੋ, ਆਪੋ ਆਪਣੇ ਕੰਮ ਕਰ ਲਓ, ਠੀਕ ਹੈ। ਸਾਨੂੰ ਉਂਗਲ ਕਰੋਗੇ ਅਸੀਂ ਉਂਗਲਾਂ ਤੋੜਾਂਗੇ, ਸਾਡੇ ਵੱਲ ਹੱਥ ਕਰੋਗੇ ਅਸੀਂ ਹੱਥ ਵੱਢਾਂਗੇ, ਠੀਕ ਆ। ਇੰਨੀ ਬੇਨਤੀ ਪ੍ਰਵਾਨ ਕਰਿਓ। ਅਰਨਬ ਗੋਸਵਾਮੀ ਕਸਮ ਨਾਲ ਬੋਲਣਾ, ਜਿੱਦਣ ਮੈਨੂੰ ਮਿਲਿਆ ਨਾ ਵੀਰੇ, ਤੈਨੂੰ ਇਹੋ ਜਿਹੀ ਚੱਪਲ ਫੇਰਾਂਗਾ ਨਾ, ਇਹੋ ਜਿਹੀ ਚੱਪਲ ਫੇਰਾਂਗਾ ਤੇਰੇ, ਤੈਨੂੰ ਨੰਗਾ ਕਰਕੇ ਨਾ ਘਸੀੜਿਆ ਨਾ ਮੇਰੇ ਨੂੰ ਆ ਗਈ, ਕਿਉਂਕਿ ਸਿਰਫ ਇੱਕ ਤੂੰ ਫੌਜੀ ਦੇ ਉੱਤੇ ਉਂਗਲ ਚੁੱਕੀ ਹੈ, ਹੋਰ ਕਿਸੇ ਗੱਲੋਂ ਨਹੀਂ। ਤੂੰ ਅੱਜ ਤੱਕ ਸਾਲੇ ਖਾਲਸਾ ਏਡ ਵਾਲੇ ਜਿਹੜਾ ਰਵੀ ਸਿੰਘ ਖਾਲਸਾ ਜੀ, ਉਹਨੂੰ ਉਹਦੇ ਤੱਕ ਤੂੰ ਉਂਗਲਾਂ ਚੱਕ ਰਿਹਾ, ਉਹ ਕਦੇ ਉਸ ਬੰਦੇ ਦਾ ਨਾ ਤੁਸੀਂ ਦੇਣ ਨਹੀਂ ਦੇ ਸਕਦੇ, ਸਮਝ ਗਏ। ਉਹ ਬੰਦੇ ਨੇ ਜਿੱਥੇ ਜਾ ਕੇ ਨਾ ਲੰਗਰ ਲਾ ਲਏ, ਉੱਥੇ ਤੱਕ ਤੁਸੀਂ ਜਾਣਾ ਤਾਂ ਬੜੀ ਦੂਰ ਦੀ ਗੱਲ, ਤੁਸੀਂ ਦੇਣ ਨਹੀਂ ਦੇ ਸਕਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਕੀ ਸਾਨੂੰ ਮਜਬੂਰ ਨਾ ਕਰਿਓ ਦੁਬਾਰਾ ਲਾਈਵ ਹੋਣ ਦੇ ਕਿਤੇ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ, ਅਤੇ ਨੋਟੀਫਿਕੇਸ਼ਨ ਵਾਸਤੇ ਬੈਲ ਨੂੰ ਰਿੰਗ ਕਰੋ।